Subscribe now and press the bell icon. Never miss an update. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਕੋਲਡ ਕਾਫੀ। ਇਹ ਬਹੁਤ ਈਜ਼ੀ ਰੈਸਪੀ ਹੈ। ਆਪਾਂ ਪਹਿਲਾਂ 2 ਚਮਚ ਕਾਫੀ ਲੈ ਲਈ ਹੈ। 2 ਚਮਚ ਹੀ ਚੀਨੀ ਐਡ ਕਰਾਂਗੇ। ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜਾ ਨੋਰਮਲ ਵਾਟਰ। ਇਹਨੂੰ ਚੰਗੀ ਤਰ੍ਹਾਂ ਚਮਚ ਨਾਲ ਮਿਕਸ ਕਰਾਂਗੇ। ਚੀਨੀ ਦੇ ਮਿਕਸ ਹੋਣ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਹੁਣ ਆਪਾਂ ਇਹਨੂੰ ਬਲੈਂਡਿੰਗ ਜਾਰ ਵਿੱਚ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ 1.5 ਗਲਾਸ ਕੋਲਡ ਮਿਲਕ ਐਡ ਕਰਾਂਗੇ। ਆਈਸ ਕਿਊਬ, ਹੁਣ ਇਹਨੂੰ ਬਲੈਂਡ ਕਰਾਂਗੇ। ਕੌਫੀ ਆਪਣੀ ਰੈਡੀ ਹੋ ਗਈ ਹੈ। ਹੁਣ ਆਪਾਂ ਗਲਾਸ ਨੂੰ ਡੈਕੋਰੇਟ ਕਰਾਂਗੇ ਚਾਕਲੇਟ ਸਿਰਪ ਨਾਲ। ਜੇਕਰ ਤੁਸੀਂ ਚਾਕਲੇਟ ਸਿਰਪ ਦੀ ਰੈਸਿਪੀ ਦੇਖਣੀ ਹੈ ਤਾਂ ਮੇਰੇ ਚੈਨਲ ਤੇ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣੀ ਕੌਫੀ। ਕੋਈ ਵੀ ਚਾਕਲੇਟ ਕ੍ਰਸ਼ ਕਰੀ ਹੋਈ ਉੱਤੇ ਉਹ ਪਾਵਾਂਗੇ। ਆਪਣੀ ਕੋਲਡ ਕਾਫੀ ਬਣ ਕੇ ਰੈਡੀ ਹੈ। ਇਹ ਬਹੁਤ ਯਮੀ ਐਂਡ ਟੇਸਟੀ ਬਣੀ ਹੈ। ਇਹਨੂੰ ਗਰਮੀਆਂ ਵਿੱਚ ਜ਼ਰੂਰ ਟਰਾਈ ਕਰੋ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਨਵੀਆਂ ਰੈਸਪੀਆਂ ਵੇਖਣ ਲਈ ਮੇਰੇ ਚੈਨਲ JK ਕੁਕਿੰਗ ਹੈਕਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਬੈਲ ਦਾ ਆਈਕਨ ਦਬਾਉਣਾ ਨਾ ਭੁੱਲਿਓ ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੇ। ਥੈਂਕਸ ਫॉर ਵਾਚਿੰਗ।